ਸਪੀਕਿੰਗ ਦਾ ਥਰਡ ਪਾਰਟ ਫੋਲੋਅਪ ਕੁਐਸਚਨਸ ਦਾ ਆਨਸਰ ਕਰਨ ਲੱਗੇ ਬਹੁਤ ਸਾਰੇ ਸਟੂਡੈਂਟਸ ਨੂੰ ਦਿੱਕਤ ਆਉਂਦੀ। ਕਈਆਂ ਨੂੰ ਆਈਡੀਆਜ਼ ਨਹੀਂ ਆਉਂਦੇ ਜਾਂ ਕਈਆਂ ਕੋਲੋਂ ਲੈਂਥ ਨਹੀਂ ਬਣਦੀ। ਇਸ ਵੀਡੀਓ 'ਚ ਆਪਾਂ ਇਸੇ ਪ੍ਰੋਬਲਮ ਨੂੰ ਸੋਲਵ ਕਰਾਂਗੇ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ ਫੋਲੋਅਪ ਕੁਐਸਚਨਸ ਦਾ ਆਨਸਰ ਕਰਨ ਲੱਗੇ, ਭਾਵੇਂ ਉਹ ਕਿੰਨੇ ਵੀ ਟਫ ਹੋਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਜਿਹਦਾ ਨਾਮ ਹੈ IELTS ਇਨ ਪੰਜਾਬੀ, ਜਿੱਥੇ ਤੁਸੀਂ ਮਾਂ ਬੋਲੀ 'ਚ ਮਤਰੇਈ ਭਾਸ਼ਾ ਸਿੱਖ ਸਕਦੇ। ਜੇ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ IELTS ਐਗਜ਼ਾਮ ਰਿਲੇਟਡ ਤੇ ਉਹਦੀ ਪ੍ਰੈਕਟਿਸ ਰਿਲੇਟਡ ਰੈਗੂਲਰ ਵੀਡੀਓਜ਼ ਅਪਲੋਡ ਹੁੰਦੀਆਂ। ਇਹ ਵੀਡੀਓਜ਼ ਪੰਜਾਬੀ ਲੈਂਗੁਏਜ ਦੇ ਵਿੱਚ ਆ ਜਿਹੜੀਆਂ ਤੁਹਾਡੇ ਬੈਂਡਸ ਇੰਪਰੂਵ ਕਰਨ 'ਚ ਹੈਲਪ ਕਰ ਸਕਦੀਆਂ। ਹੁਣ ਆਉਂਦੇ ਆਪਾਂ ਅੱਜ ਦੇ ਟੌਪਿਕ ਤੇ। IELTS ਤੇ ਸਪੀਕਿੰਗ ਐਗਜ਼ਾਮ 'ਚ ਇੰਟਰੋਡਕਸ਼ਨ ਤੇ ਕਿਊ ਕਾਰਡ ਤੋਂ ਬਾਅਦ ਜਿਹੜਾ ਥਰਡ ਪਾਰਟ ਹੁੰਦਾ ਉਹਨੂੰ ਫੋਲੋਅਪ ਕੁਐਸਚਨਸ ਜਾਂ ਡਿਸਕਸ਼ਨ ਕਹਿੰਦੇ ਆ। ਇਹਦੇ 'ਚ ਔਨ ਐਵਰੇਜ 5 to 6 ਕੁਐਸਚਨਸ ਹੁੰਦੇ ਆ ਤੇ ਇਹ ਕੁਐਸਚਨਸ ਆਪਣੇ ਕਿਊ ਕਾਰਡ ਦੇ ਟੌਪਿਕ ਨਾਲ ਰਿਲੇਟਡ ਹੁੰਦੇ ਆ। ਸਟੂਡੈਂਟਸ ਕੋਲੋਂ ਜਨਰਲੀ ਲੈਂਥ ਨਹੀਂ ਬਣਦੀ ਇਹਨਾਂ ਕੁਐਸਚਨਸ ਦੀ, ਉਹ ਇੱਕ ਜਾਂ ਦੋ ਲਾਈਨਸ ਬੋਲ ਕੇ ਚੁੱਪ ਹੋ ਜਾਂਦੇ ਤੇ ਇੱਦਾਂ ਸਾਰੇ ਕੁਐਸਚਨਸ 'ਚ ਉਹ ਇੱਕ ਜਾਂ ਦੋ ਲਾਈਨਸ ਹੀ ਬੋਲਦੇ ਆ। ਇਸ ਕਰਕੇ ਐਗਜ਼ਾਮੀਨਰ ਉਹਨਾਂ ਨੂੰ ਹੋਰ ਜ਼ਿਆਦਾ ਤੋਂ ਜ਼ਿਆਦਾ ਕੁਐਸਚਨ ਪੁੱਛਦਾ। ਉਹ ਇੱਦਾਂ ਇਸ ਲਈ ਕਰਦਾ ਕਿਉਂਕਿ ਤੁਹਾਡੀ ਇੰਗਲਿਸ਼ ਵੈਲੂਏਟ ਕਰਨ ਲਈ, ਇੰਗਲਿਸ਼ ਦਾ ਲੈਵਲ ਟੈਸਟ ਕਰਨ ਲਈ ਤੁਹਾਨੂੰ ਇੰਗਲਿਸ਼ ਬੋਲਦੇ ਹੋਏ ਸੁਣਨਾ ਚਾਹੁੰਦਾ। ਤੁਹਾਡੇ ਆਨਸਰ ਦੇ ਵਿੱਚ ਪ੍ਰੋਪਰ ਰੀਜ਼ਨਿੰਗ ਹੋਣੀ ਚਾਹੀਦੀ ਹੈ ਅਤੇ ਆਨਸਰ 100% ਰੈਲੀਵੈਂਟ ਹੋਣਾ ਚਾਹੀਦਾ, ਜਿਹਦੇ ਨਾਲ ਐਗਜ਼ਾਮੀਨਰ ਸੈਟਿਸਫਾਈ ਹੋ ਜਾਵੇ ਅਤੇ ਜ਼ਿਆਦਾ ਕੁਐਸਚਨਸ ਨਾ ਪੁੱਛੇ। ਹੁਣ ਆਪਾਂ ਦੇਖਦੇ ਹਾਂ ਕਿ ਆਨਸਰ ਕਰਨਾ ਕਿੱਦਾਂ ਆ। ਇਹ ਸਮਝਾਉਣ ਲਈ ਕੁਝ ਕਿਊ ਕਾਰਡਸ ਦੇਖਾਂਗੇ ਅਤੇ ਉਹਨਾਂ ਦੇ ਫੋਲੋਅਪ ਕੁਐਸਚਨਸ ਵੀ ਦੇਖਾਂਗੇ। ਆਪਾਂ ਹਰ ਟਾਈਪ ਦੇ ਕੁਐਸਚਨਸ ਡਿਸਕਸ ਕਰਾਂਗੇ ਅਤੇ ਇਹ ਵੀ ਦੇਖਾਂਗੇ ਕਿ ਜੇ ਤੁਹਾਡੇ ਕੋਲ ਆਈਡੀਆਜ਼ ਖਤਮ ਹੋ ਜਾਣ ਤਾਂ ਆਨਸਰ ਨੂੰ ਖਤਮ ਕਿੱਦਾਂ ਕਰਨਾ ਆ। ਪਹਿਲਾ ਕਿਊ ਕਾਰਡ ਆ, ਡਿਸਕ੍ਰਾਈਬ ਵਨ ਆਫ ਯੂਰ ਗ੍ਰੈਂਡ ਪੇਰੈਂਟਸ ਜੌਬ। ਇਹਦਾ ਫੋਲੋਅਪ ਕੁਐਸਚਨ ਆ, ਵਾਟ ਡੂ ਯੂ ਥਿੰਕ ਇਜ਼ ਦੀ ਮੋਸਟ ਡਿਫੀਕਲਟ ਜੌਬ। ਇਹ ਕੁਐਸਚਨ ਵਾਟ ਤੋਂ ਸਟਾਰਟ ਹੋ ਰਿਹਾ। ਜਿਹੜੇ ਵੀ ਕੁਐਸਚਨ ਵਾਟ ਤੋਂ ਸਟਾਰਟ ਹੁੰਦੇ ਆ ਜਾਂ ਵਿਚ ਤੋਂ ਸਟਾਰਟ ਹੁੰਦੇ ਆ, ਉਹਨਾਂ ਨੂੰ ਆਨਸਰ ਕਰਨ ਲਈ ਕੁਝ ਸਟੈਪਸ ਦੱਸਣ ਲੱਗਾ ਮੈਂ। ਇਹਨਾਂ ਨੂੰ ਫੋਲੋ ਕਰਕੇ ਤੁਸੀਂ ਕਿਸੇ ਵੀ ਵਾਟ ਵਾਲੇ ਕੁਐਸਚਨ ਦਾ ਆਨਸਰ ਕਰ ਸਕਦੇ। ਆਪਣਾ ਕੁਐਸਚਨ ਆ, ਵਾਟ ਡੂ ਯੂ ਥਿੰਕ ਇਜ਼ ਦੀ ਮੋਸਟ ਡਿਫੀਕਲਟ ਜੌਬ। ਹੁਣ ਪਹਿਲਾ ਸਟੈਪ ਜਾਂ ਪਹਿਲਾ ਸੈਂਟੈਂਸ ਜਿਹੜਾ ਤੁਸੀਂ ਬੋਲਣਾ ਉਹ ਤੁਹਾਡਾ ਐਕਚੁਅਲ ਆਨਸਰ ਆ। ਇਹਦੇ ਆਨਸਰ 'ਚ ਤੁਸੀਂ ਕੋਈ ਵੀ ਜੌਬ ਬੋਲ ਸਕਦੇ ਹੋ ਆਪਣੇ ਅਕੋਰਡਿੰਗ। ਮੈਂ ਇਹਦਾ ਆਨਸਰ ਦਿੱਤਾ ਕਿ ਦ ਮੋਸਟ ਡਿਫੀਕਲਟ ਜੌਬ ਅਕੋਰਡਿੰਗ ਟੂ ਮੀ ਇਜ਼ ਦੈਟ ਆਫ ਡਿਫੈਂਸ ਫੋਰਸਿਸ ਔਰ ਆਰਮੀ। ਇਹ ਫਸਟ ਸੈਂਟੈਂਸ ਆ। ਬਹੁਤ ਸਾਰੇ ਸਟੂਡੈਂਟਸ ਇਹ ਇੱਕ ਸੈਂਟੈਂਸ ਬੋਲ ਕੇ ਚੁੱਪ ਕਰ ਜਾਂਦੇ ਆ ਕਿਉਂਕਿ ਉਹਨਾਂ ਦੀ ਲੈਂਥ ਨਹੀਂ ਬਣਦੀ। ਪਰ ਇਸ ਤੋਂ ਅੱਗੇ ਆਪਾਂ ਇਸ ਸੈਂਟੈਂਸ ਦੇ ਰੀਜ਼ਨਸ ਦੇਣੇ ਆ ਜਾਂ ਇਹਦੀ ਐਕਸਪਲੇਨੇਸ਼ਨ ਦੇਣੀ ਆ। ਐਕਸਪਲੇਨੇਸ਼ਨ ਦੇਣ ਲਈ ਤੁਸੀਂ ਦੋ ਚੀਜ਼ਾਂ ਦਿਮਾਗ 'ਚ ਰੱਖਣੀਆਂ, ਵਾਈ ਔਰ ਹਾਊ ਦਾ ਆਨਸਰ। ਆਪਣਾ ਸੈਂਟੈਂਸ ਆ, ਦ ਮੋਸਟ ਡਿਫੀਕਲਟ ਜੌਬ ਅਕੋਰਡਿੰਗ ਟੂ ਮੀ ਇਜ਼ ਦੈਟ ਆਫ ਡਿਫੈਂਸ ਫੋਰਸਿਸ ਔਰ ਆਰਮੀ। ਹੁਣ ਵਾਈ ਦਾ ਆਨਸਰ ਸੋਚੋ, ਵਾਈ ਆਰਮੀ ਜੌਬ ਇਜ਼ ਦੀ ਮੋਸਟ ਡਿਫੀਕਲਟ ਜਾਂ ਹਾਊ ਆਰਮੀ ਜੌਬ ਇਜ਼ ਦੀ ਮੋਸਟ ਡਿਫੀਕਲਟ। ਇਹਦੀ ਐਕਸਪਲੇਨੇਸ਼ਨ ਹੋਊਗੀ ਕਿ this is because they risk their lives for their country or the countrymen as they are always under the threat of enemy attacks. Moreover, they have to survive in extreme weather conditions far away from their families. Shortage of food and water is another problem which they face during battles. ਹੁਣ ਇਹਦੇ 'ਚ ਮੈਂ ਕੁਝ ਰੀਜ਼ਨਸ ਦੱਸਿਆ ਕਿ ਵਾਈ ਔਰ ਹਾਊ ਕਿੱਦਾਂ ਜਾਂ ਕਿਉਂ ਆਰਮੀ ਜੌਬ ਡਿਫਿਕਲਟ ਆ। ਇਸ ਤੋਂ ਬਾਅਦ ਪਾਰਟ ਆਉਂਦਾ ਐਗਜ਼ਾਮਪਲ। ਐਗਜ਼ਾਮਪਲ ਪਰਸਨਲ ਵੀ ਹੋ ਸਕਦੀ ਹੈ ਜਾਂ ਜਰਨਲ ਵੀ ਹੋ ਸਕਦੀ ਹੈ, ਡਿਪੈਂਡਿੰਗ ਅਪੋਨ ਦੀ ਕੁਐਸਚਨ। ਹੁਣ ਐਗਜ਼ਾਮਪਲ ਲਿਖਣੀ ਆ, for example, on the Siachen border between India and Pakistan, more soldiers die due to weather and altitude rather than actual fighting. ਇਹ ਹੋ ਗਈ ਆਪਣੀ ਐਗਜ਼ਾਮਪਲ। ਜੇ ਤੁਹਾਨੂੰ ਇੱਦਾਂ ਐਗਜ਼ਾਮਪਲ ਦੇਣੀ ਡਿਫਿਕਲਟ ਲੱਗਦੀ ਤਾਂ ਤੁਸੀਂ ਪਰਸਨਲ ਐਗਜ਼ਾਮਪਲ ਵੀ ਦੇ ਸਕਦੇ ਹਾਂ। ਫॉर example, my uncle is a soldier in Indian army and he is posted in another part of the country. So he gets the break from his duty only after 6 months, only for a week, and that is when we get to meet him. ਇਹ ਪਰਸਨਲ ਐਗਜ਼ਾਮਪਲ ਆ। ਪਰ ਬਾਈ ਚਾਂਸ ਤੁਹਾਨੂੰ ਇੰਸਟੈਂਟ ਐਗਜ਼ਾਮਪਲ ਯਾਦ ਨਾ ਆਵੇ ਉਸ ਟਾਈਮ ਤਾਂ ਤੁਸੀਂ ਐਗਜ਼ਾਮਪਲ ਸਕਿਪ ਵੀ ਕਰ ਸਕਦੇ ਆ, ਪਰ ਬੈਟਰ ਆ ਜੇ ਤੁਸੀਂ ਬੋਲੋ। ਅਤੇ ਇਹ ਵੀ ਕੋਈ ਜ਼ਰੂਰੀ ਨਹੀਂ ਹੈ ਕਿ ਹਰ ਆਨਸਰ 'ਚ ਤੁਸੀਂ ਐਗਜ਼ਾਮਪਲ ਬੋਲੋ। ਜੇ ਤੁਹਾਡੇ ਕੋਲ ਕਾਫੀ ਰੀਜ਼ਨਸ ਹੈਗੇ ਆ ਆਨਸਰ ਨੂੰ ਸਪੋਰਟ ਕਰਨ ਲਈ ਤਾਂ ਤੁਸੀਂ ਐਗਜ਼ਾਮਪਲ ਨੂੰ ਸਕਿਪ ਵੀ ਕਰ ਸਕਦੇ ਆ। ਜਾਂ ਜੇ ਲੱਗੇ ਕਿ ਆਨਸਰ ਕਾਫੀ ਲੈਂਦੀ ਹੋ ਗਿਆ ਤਾਂ ਵੀ ਤੁਸੀਂ ਐਗਜ਼ਾਮਪਲ ਨੂੰ ਸਕਿਪ ਕਰ ਸਕਦੇ ਆ। ਇਹ ਹੋ ਗਈ ਆਪਣੀ ਐਗਜ਼ਾਮਪਲ। ਐਗਜ਼ਾਮਪਲ ਤੋਂ ਬਾਅਦ ਆਪਾਂ ਆਪਣੇ ਕੁਐਸਚਨ ਨੂੰ ਖ਼ਤਮ ਕਰਨਾ ਇੱਕ ਕਲੋਜ਼ਿੰਗ ਸੈਂਟੈਂਸ ਦੇ ਨਾਲ। ਕਲੋਜ਼ਿੰਗ ਸੈਂਟੈਂਸ ਜ਼ਰੂਰੀ ਆ ਤਾਂ ਕਿ ਐਗਜ਼ਾਮੀਨਰ ਨੂੰ ਪਤਾ ਲੱਗ ਜਾਵੇ ਕਿ ਤੁਹਾਡਾ ਆਨਸਰ ਖਤਮ ਹੋ ਗਿਆ। ਕਈ ਵਾਰ ਸਟੂਡੈਂਟਸ ਕੀ ਕਰਦੇ ਆ, ਉਹਨਾਂ ਦਾ ਆਨਸਰ ਖਤਮ ਹੋ ਗਿਆ ਹੁੰਦਾ ਜਾਂ ਉਹਨਾਂ ਦੇ ਆਈਡੀਆਜ਼ ਖਤਮ ਹੋ ਜਾਂਦੇ ਆ, ਫਿਰ ਉਹ ਉੱਥੇ ਹੀ ਚੁੱਪ ਕਰ ਜਾਂਦੇ। ਐਗਜ਼ਾਮੀਨਰ ਨੂੰ ਲੱਗਦਾ ਹੁੰਦਾ ਕਿ ਹਜੇ ਸਟੂਡੈਂਟ ਨੇ ਬੋਲਣਾ, ਤਾਂ ਉਹ ਵੀ ਵੇਟ ਕਰਦਾ ਹੁੰਦਾ ਕਿ ਸਟੂਡੈਂਟ ਅੱਗੇ ਕੁਝ ਬੋਲੂਗਾ, ਪਰ ਸਟੂਡੈਂਟ ਕੋਲ ਜਿੰਨੇ ਵੀ ਆਈਡੀਆਜ਼ ਹੁੰਦੇ ਆ ਉਹ ਪਹਿਲਾਂ ਹੀ ਖਤਮ ਹੋ ਗਏ ਹੁੰਦੇ ਆ ਅਤੇ ਉਸ ਤੋਂ ਬਾਅਦ ਉਹ ਚੁੱਪ ਕਰਕੇ ਬਹਿ ਜਾਂਦਾ। ਇੱਦਾਂ ਦੀ ਸਿਚੁਏਸ਼ਨ ਅਵੋਇਡ ਕਰਨ ਲਈ ਕਲੋਜ਼ਿੰਗ ਸੈਂਟੈਂਸ ਬਹੁਤ ਜ਼ਰੂਰੀ ਆ। ਆਪਣੇ ਆਨਸਰ ਦਾ ਕਲੋਜ਼ਿੰਗ ਸੈਂਟੈਂਸ ਹੋਊਗਾ ਕਿ ਸੋ ਦਿਸ ਇਜ਼ ਵਾਈ ਆਈ ਥਿੰਕ ਦੈਟ ਆਰਮੀ ਜੌਬ ਇਜ਼ ਦੀ ਮੋਸਟ ਡਿਫਿਕਲਟ। ਇਹਦੀ ਸਟਾਰਟਿੰਗ 'ਚ ਜਿਹੜਾ ਸੋ ਦਿਸ ਇਜ਼ ਵਾਈ ਆਈ ਥਿੰਕ ਦੈਟ ਲੱਗਾ ਆ, ਉਹਨੂੰ ਤੁਸੀਂ ਯੂਜ਼ ਕਰ ਸਕਦੇ ਆਪਣੇ ਕਿਸੇ ਵੀ ਆਨਸਰ ਦਾ ਕਲੋਜ਼ਿੰਗ ਸੈਂਟੈਂਸ ਬਣਾਉਣ ਵਾਸਤੇ। ਸੋ ਦਿਸ ਇਜ਼ ਵਾਈ ਆਈ ਥਿੰਕ ਦੈਟ ਤੋਂ ਬਾਅਦ ਤੁਸੀਂ ਆਪਣਾ ਆਨਸਰ ਬੋਲ ਸਕਦੇ ਜੋ ਵੀ ਤੁਹਾਡਾ ਆਨਸਰ ਆ। ਇਹਦੇ ਥੋੜ੍ਹੀ ਵੇਰੀਏਸ਼ਨ ਲਈ ਕਿ ਤੁਹਾਡੇ ਸਾਰੇ ਆਨਸਰ ਸੇਮ ਨਾ ਲੱਗਣ, ਤੁਸੀਂ ਸੋ ਦੀਜ਼ ਆਰ ਦੀ ਰੀਜ਼ਨਸ ਵਾਈ ਜਾਂ ਸਿੰਪਲ ਦਿਸ ਇਜ਼ ਵਾਈ ਵੀ ਯੂਜ਼ ਕਰ ਸਕਦੇ ਹਾਂ। ਹੁਣ ਇੱਕ ਵਾਰ ਪੂਰਾ ਆਨਸਰ ਰੀਡ ਕਰ ਲੈਂਦੇ ਹਾਂ।
The most difficult job according to me is that of defense forces or army. This is because they risk their lives for their country or the countrymen, as they are always under the threat of enemy attacks. Moreover, they have to survive in extreme weather conditions far away from their families. Shortage of food and water is another problem which they face during battles. For example, on the Siachen border between India and Pakistan, more soldiers died due to weather and altitude rather than actual fighting. So this is why I think that army job is the most difficult. ਇਹ 4 ਸਟੈਪਸ ਜਾਂ ਪਾਰਟਸ ਦੀ ਹੈਲਪ ਨਾਲ ਤੁਸੀਂ ਕਿਸੇ ਵੀ ਕੁਐਸਚਨ ਦਾ ਆਨਸਰ ਕਰ ਸਕਦੇ ਹੋ ਜਿਹੜਾ ਵਟ ਤੋਂ ਜਾਂ ਵਿੱਚ ਤੋਂ ਸਟਾਰਟ ਹੁੰਦਾ ਆ। ਜੇ ਵੀਡੀਓ ਪਸੰਦ ਆਉਂਦੀ ਪਈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਕਿਉਂਕਿ ਤੁਹਾਡਾ ਇੱਕ ਲਾਈਕ ਕਾਫੀ ਹੌਸਲਾ ਵਧਾਉਂਦਾ ਹੈ। ਇਸ ਤੋਂ ਅੱਗੇ ਆਉਂਦੇ ਆ ਵਾਈ ਵਾਲੇ ਕੁਐਸਚਨ 'ਤੇ, ਜਿਹੜੇ ਕੁਐਸਚਨ ਵਾਈ ਤੋਂ ਸਟਾਰਟ ਹੁੰਦੇ ਆ। ਇਹਦਾ ਵੀ ਕਿਊ ਕਾਰਡ 'ਤੇ ਕੁਐਸਚਨ ਦੇਖ ਲੈਂਦੇ ਆ। ਕਿਊ ਕਾਰਡ ਆ, ਡਿਸਕ੍ਰਾਈਬ ਅ ਟਾਈਮ ਵੈਨ ਯੂ ਫਾਊਂਡ ਸਮਥਿੰਗ ਦੈਟ ਸਮਵਨ ਲੋਸਟ। ਇਹਦਾ ਕੁਐਸਚਨ ਆ, ਵਾਈ ਆਰ ਦੀ ਹਿਸਟੋਰੀਕਲ ਆਈਟਮਸ ਇੰਪੋਰਟੈਂਟ ਫॉर ਏ ਕੰਟਰੀ। ਹੁਣ ਵਾਈ ਵਾਲੇ ਕੁਐਸਚਨ ਦੇ ਵਿੱਚ ਜਿਹੜਾ ਤੁਸੀਂ ਪਿਛਲੇ ਕੁਐਸਚਨ 'ਚ ਫਸਟ ਸੈਂਟੈਂਸ ਸੀ, ਐਕਚੁਅਲ ਆਨਸਰ ਸੀ ਜਿਹੜਾ ਆਪਣਾ, ਦੀ ਮੋਸਟ ਡਿਫਿਕਲਟ ਜੋਬ ਅਕੋਰਡਿੰਗ ਟੂ ਮੀ ਇਜ਼ ਦੈਟ ਆਫ ਡਿਫੈਂਸ ਫੋਰਸਿਸ ਔਰ ਆਰਮੀ, ਇਹ ਵਾਲਾ ਪਾਰਟ ਸਕਿਪ ਕਰਨਾ ਆ। ਇਹਦੇ 'ਚ ਸਿਰਫ ਆਪਾਂ ਨੂੰ 3 ਸਟੈਪਸ ਹੀ ਚਾਹੀਦੇ ਆ, ਰੀਜ਼ਨਸ, ਐਗਜ਼ਾਮਪਲਸ ਤੇ ਕਲੋਜ਼ਿੰਗ ਸੈਂਟੈਂਸ। ਹੁਣ ਇਸ ਕੁਐਸਚਨ ਦਾ ਆਨਸਰ ਦੇਖ ਲੈਂਦੇ ਆ। Historical items are important because they tell about the past. Archaeologists can get valuable information about the life of people from those things. For example, ancient paintings reflect the history of art in a country. This is why I think that historical items have a lot of significance. ਹੁਣ ਇਸ ਆਨਸਰ 'ਚ ਮੈਂ ਤਿੰਨੋਂ ਪਾਰਟਸ ਨੂੰ ਕਵਰ ਕੀਤਾ ਆ। ਪਹਿਲਾਂ ਆਪਣੇ ਰੀਜ਼ਨਸ ਦੀਆਂ ਐਕਸਪਲੇਨੇਸ਼ਨ। Historical items are important because they tell about the past. Archaeologists can get valuable information about the life of people from those things. ਇਸ ਤੋਂ ਬਾਅਦ ਐਗਜ਼ਾਮਪਲ ਦਿੱਤੀ ਹੈ ਪੇਂਟਿੰਗਸ ਦੀ। ਫॉर ਐਗਜ਼ਾਮਪਲ, ਏਸ਼ੀਅੰਟ ਪੇਂਟਿੰਗਸ ਰਿਫਲੈਕਟ ਦੀ ਹਿਸਟਰੀ ਆਫ ਆਰਟ ਇਨ ਏ ਕੰਟਰੀ। ਅਤੇ ਲਾਸਟ ਕਲੋਜ਼ਿੰਗ ਸੈਂਟੈਂਸ, ਦਿਸ ਇਜ਼ ਵਾਈ ਆਈ ਥਿੰਕ ਦੈਟ ਹਿਸਟੋਰੀਕਲ ਆਈਟਮਸ ਹੈਵ ਅ ਲੋਟ ਆਫ ਸਿਗਨੀਫਿਕੈਂਸ। ਇਹ ਹੋ ਗਿਆ ਵਾਈ ਵਾਲਾ ਕੁਐਸਚਨ। ਪਰ ਕਈ ਹੋਰ ਵੀ ਟਾਈਪਸ ਦੇ ਕੁਐਸਚਨ ਹੁੰਦੇ ਆ, ਜਿੱਦਾਂ ਕਈ ਕੁਐਸਚਨ ਯੈਸ ਔਰ ਨੋ ਵਾਲੇ ਹੁੰਦੇ ਆ, ਜਿਨ੍ਹਾਂ 'ਚ ਆਪਾਂ ਆਨਸਰ ਯੈਸ ਜਾਂ ਨੋ 'ਚ ਦੇਣਾ ਹੁੰਦਾ। ਇਹ ਵੀ ਦੇਖ ਲੈਂਦੇ ਆਪਾਂ। ਕਿਊ ਕਾਰਡ ਆ, ਡਿਸਕ੍ਰਾਈਬ ਯੂਰ ਆਈਡੀਆ ਆਫ ਅ ਪਰਫੈਕਟ ਹੋਮ ਔਰ ਡਰੀਮ ਹਾਊਸ। ਫੋਲੋਅਪ ਕੁਐਸਚਨ ਆ, ਡੂ ਇੰਡੀਅਨ ਪੀਪਲ ਲਾਈਕ ਟੂ ਰੈਂਟ ਅ ਪਲੇਸ ਟੂ ਲਿਵ। ਇਹਦੇ 'ਚ ਹੁਣ ਆਪਾਂ ਯੈਸ ਜਾਂ ਨੋ 'ਚ ਆਨਸਰ ਦੇਣਾ ਕਿ ਇੰਡੀਅਨ ਪੀਪਲ ਰੈਂਟ 'ਤੇ ਰਹਿੰਦੇ ਆ ਜਾਂ ਨਹੀਂ। ਇਹਦੇ ਆਨਸਰ 'ਚ ਫਸਟ ਸੈਂਟੈਂਸ ਆਪਾਂ ਆਪਣਾ ਯੈਸ ਜਾਂ ਨੋ 'ਚ ਦੇਵਾਂਗੇ। ਨੋ, ਇੰਡੀਅਨ ਪੀਪਲ ਡੂ ਨਾਟ ਲਾਈਕ ਟੂ ਰੈਂਟ ਅ ਪਲੇਸ ਟੂ ਲਿਵ। ਮੋਸਟਲੀ ਸਟੂਡੈਂਟਸ ਜਿਨ੍ਹਾਂ ਨੂੰ ਆਈਡੀਆਜ਼ ਨਹੀਂ ਆਉਂਦੇ ਉਹ ਇਹ ਇੱਕ ਸੈਂਟੈਂਸ ਬੋਲ ਕੇ ਚੁੱਪ ਕਰ ਜਾਂਦੇ ਆ। ਇਸ ਤੋਂ ਬਾਅਦ ਆਪਾਂ ਰੀਜ਼ਨਸ ਦੇਵਾਂਗੇ। ਆਈ ਥਿੰਕ ਇਟ ਇਜ਼ ਦ ਡਰੀਮ ਆਫ ਆਲਮੋਸਟ ਐਵਰੀ ਇੰਡੀਅਨ ਟੂ ਓਨ ਹਿਜ਼ ਔਰ ਹਰ ਓਨ ਹਾਊਸ। ਥਰਡ ਪਾਰਟ ਆ ਐਗਜ਼ਾਮਪਲ। For example, I also want to buy my own home as soon as possible, and same is the case with most of my friends. Last closing sentence, so I don't think so anybody prefer a rental living place. ਹੁਣ ਪੂਰੇ ਆਨਸਰ ਨੂੰ ਦੁਬਾਰਾ ਰੀਡ ਕਰ ਲੈਂਦੇ ਆ। No, Indian people do not like to rent a place to live. I think it is the dream of almost every Indian to own his or her own house. For example, I also want to buy my own home as soon as possible, and same is the case with most of my friends. So I don't think so anybody prefer a rented living place. ਇਹਦੇ 'ਚ ਆਪਾਂ ਫਸਟ ਸੈਂਟੈਂਸ ਚੇਂਜ ਕੀਤਾ ਹੈ, ਸਿਰਫ ਯੈਸ ਨੋ ਵਾਲਾ ਸੈਂਟੈਂਸ ਲਿਖਿਆ। ਬਾਕੀ 3 ਪਾਰਟਸ ਉਹੀ ਹੈ ਜਿਹੜੇ ਆਪਾਂ ਪਿਛਲੇ ਕੁਐਸਚਨ 'ਚ ਡਿਸਕਸ ਕੀਤੇ ਸੀ। ਇਹ ਹੋ ਗਿਆ ਆਪਣੇ ਯੈਸ ਨੋ ਵਾਲੇ ਆਨਸਰਸ। ਇਹਨਾਂ ਤੋਂ ਇਲਾਵਾ ਇੱਕ ਹੋਰ ਟਾਈਪ ਆ ਕੁਐਸਚਨਸ ਦੀ ਜਿਨ੍ਹਾਂ 'ਚ ਆਪਾਂ ਕਿਸੇ ਚੀਜ਼ ਦੀਆਂ ਐਡਵਾਂਟੇਜਸ, ਡਿਸਐਡਵਾਂਟੇਜਸ ਜਾਂ ਫੀਚਰਸ ਦੱਸਣੇ ਹੁੰਦੇ। ਇਹਦਾ ਵੀ ਇੱਕ ਕਿਊ ਕਾਰਡ 'ਤੇ ਕੁਐਸਚਨ ਦੇਖ ਲੈਂਦੇ ਆ। ਕਿਊ ਕਾਰਡ ਆ, ਇਹ ਸਟਰੀਟ ਮਾਰਕੀਟ ਇਨ ਯੂਰ ਸਿਟੀ। ਫੋਲੋਅਪ ਕੁਐਸਚਨ ਆ, ਵਾਟ ਆਰ ਦ ਡਿਸਐਡਵਾਂਟੇਜਸ ਆਫ ਸ਼ਾਪਿੰਗ ਇਨ ਅ ਬਿਗ ਮਾਲ। ਇਹਦੀ ਵੀ ਫਸਟ ਲਾਈਨ ਹੀ ਸਿਰਫ ਚੇਂਜ ਕਰਨੀ ਆ। ਪਹਿਲਾਂ ਇੱਕ ਜਨਰਲ ਸੈਂਟੈਂਸ ਲਿਖਾਂਗੇ, ਦੇਰ ਆਰ ਸਮ ਮੇਜਰ ਡਰਾਬੈਕਸ ਆਫ ਸ਼ਾਪਿੰਗ ਇਨ ਅ ਬਿਗ ਮਾਲ। ਇਸ ਤੋਂ ਬਾਅਦ ਡਿਸਐਡਵਾਂਟੇਜਸ ਲਿਖਾਂਗੇ, ਏ ਪਰਸਨ ਕੈਨੋਟ ਬਾਰਗੇਨ ਵਿਦ ਦੀ ਸੈਲਰ ਇਨ ਅ ਮਾਲ ਵਿਚ ਕੈਨ ਬੀ ਡਨ ਇਨ ਅ ਲੋਕਲ ਸ਼ਾਪ। ਮੋਰਓਵਰ ਪ੍ਰੋਡਕਟਸ ਆਰ ਮੋਸਟਲੀ ਬ੍ਰਾਂਡਡ ਐਂਡ ਐਕਸਪੈਂਸਿਵ ਬਿਕੋਜ਼ ਆਫ ਐਡੀਸ਼ਨਲ ਟੈਕਸਿਸ ਐਂਡ ਪ੍ਰੀਮੀਅਮ ਵਿਚ ਕੈਨ ਓਨਲੀ ਬੀ ਅਫੋਰਡਡ ਬਾਈ ਅਫਲੂਐਂਟ ਕਲਾਸ। ਇਹ ਹੋ ਗਈਆਂ ਆਪਣੀਆਂ ਡਿਸਐਡਵਾਂਟੇਜਸ। ਹੁਣ ਐਗਜ਼ਾਮਪਲ ਦੇਖਦੇ ਹਾਂ। For example, garments from most international brands sold in Indian malls are almost double in price compared with locally made clothes. Last apna closing sentence. So these are the main disadvantages of shopping in big shopping centers according to me. ਪੂਰੇ ਆਨਸਰ ਨੂੰ ਦੁਬਾਰਾ ਰੀਡ ਕਰਦੇ ਹਾਂ। There are some major drawbacks of shopping in a big mall. A person cannot bargain with the seller in a mall which can be done in a local shop. Moreover, products are mostly branded and expensive because of additional taxes and premium which can only be afforded by affluent class. For example, garments from most international brands sold in Indian malls are almost double in price compared with locally made clothes. So according to me, these are the main disadvantages of shopping in big shopping centers. ਹਜੇ ਤੱਕ ਆਪਾਂ 4 ਮੇਨ ਟਾਈਪਸ ਦੇ ਕੁਐਸਚਨ ਦੇਖੇ ਆ, ਪਰ ਇਹਨਾਂ ਤੋਂ ਇਲਾਵਾ ਕਈ ਹੋਰ ਟਾਈਪਸ ਵੀ ਹੋ ਸਕਦੀਆਂ।
ਕਿਸੇ ਵੀ ਟਾਈਪ ਦਾ ਕੁਐਸਚਨ ਹੋਵੇ, ਆਨਸਰ ਦੇ 4 ਸਟੈਪਸ ਜਾਂ ਪਾਰਟਸ ਉਹੀ ਰਹਿੰਦੇ ਆ। ਸਿਰਫ ਫਸਟ ਸੈਂਟੈਂਸ ਥੋੜ੍ਹਾ ਜਿਹਾ ਚੇਂਜ ਹੁੰਦਾ ਹੈ ਡਿਪੈਂਡਿੰਗ ਅਪੋਨ ਦੀ ਕੁਐਸਚਨ। ਉਹ ਤੁਸੀਂ ਆਪਣੇ ਅਕੋਰਡਿੰਗ ਦੇਖ ਸਕਦੇ ਕੁਐਸਚਨ ਕੀ ਹੈ ਅਤੇ ਕੀ ਆਨਸਰ ਕਰਨਾ ਹੈ। ਇਹ ਸਟਰਕਚਰ ਤੁਸੀਂ ਕਿਸੇ ਵੀ ਆਨਸਰ 'ਚ ਅਪਲਾਈ ਕਰ ਸਕਦੇ ਆ, ਪਰ ਇਹਦੇ ਨਾਲ ਹੀ ਇੱਕ ਵੇ ਹੋਰ ਆ ਕੁਐਸਚਨ ਨੂੰ ਆਨਸਰ ਕਰਨ ਦਾ। ਇਹ ਆ ਡਿਵਾਈਡਿੰਗ ਦੀ ਆਨਸਰ ਔਨ ਦਾ ਬੇਸਿਸ ਆਫ ਏਜ ਔਰ ਜੈਂਡਰ। ਇਹਦੇ ਨਾਲ ਤੁਹਾਡੀ ਲੈਂਥ ਬਹੁਤ ਜ਼ਿਆਦਾ ਬਣ ਜਾਏਗੀ ਅਤੇ ਜਿਨ੍ਹਾਂ ਸਟੂਡੈਂਟਸ ਨੂੰ ਆਈਡੀਆਜ਼ ਨਹੀਂ ਆਉਂਦੇ ਉਹਨਾਂ ਲਈ ਕਾਫੀ ਹੈਲਪਫੁਲ ਹੋਊਗਾ। ਇਹਨੂੰ ਸਮਝਣ ਲਈ ਇੱਕ ਕੁਐਸਚਨ ਦੇਖਾਂਗੇ ਆਪਾਂ, ਹਾਊ ਡੂ ਇੰਡੀਅਨ ਸਪੈਂਡ देयर फ्री टाइम? There are actually various ways in which Indian people utilize their leisure time. If I talk about children, they are very fond of watching television. They also like playing with their age mates. Youngsters, on the other hand, put a lot of time into social media these days. Lastly, mature and old age class give preference to their relations, so they spend spare time with their family members or relatives. So this is how most Indians spend their free time. ਹੁਣ ਇਸ ਕੁਐਸਚਨ ਨੂੰ ਮੈਂ ਔਨ ਦਾ ਬੇਸਿਸ ਆਫ ਏਜ ਡਿਵਾਈਡ ਕੀਤਾ ਕਿ ਚਿਲਡਰਨ ਇੱਦਾਂ ਟਾਈਮ ਸਪੈਂਡ ਕਰਦੇ ਆ, ਯੰਗਸਟਰਸ ਇੱਦਾਂ ਕਰਦੇ ਅਤੇ ਮੈਚਿਓਰ ਪੀਪਲ ਇੱਦਾਂ ਕਰਦੇ ਆ। ਪਰ ਸਟਰਕਚਰ ਮੈਂ ਉਹੀ ਰੱਖਿਆ, ਪਹਿਲਾਂ ਜਨਰਲ ਸੈਂਟੈਂਸ, ਫਿਰ ਐਕਸਪਲੇਨੇਸ਼ਨ ਅਤੇ ਲਾਸਟ ਕਲੋਜ਼ਿੰਗ ਸੈਂਟੈਂਸ। ਇਸ ਆਨਸਰ 'ਚ ਮੈਂ ਐਗਜ਼ਾਮਪਲ ਨਹੀਂ ਲਿਖੀ ਕਿਉਂਕਿ ਆਨਸਰ ਆਲਰੇਡੀ ਕਾਫੀ ਲੰਬਾ ਹੋ ਗਿਆ ਸੀ। ਜਿੱਦਾਂ ਮੈਂ ਫਸਟ ਕੁਐਸਚਨ 'ਚ ਦੱਸਿਆ ਸੀ ਕਿ ਤੁਸੀਂ ਸਕਿਪ ਕਰ ਸਕਦੇ ਆ। ਜਿੱਦਾਂ ਇੱਥੇ ਮੈਂ ਏ ਦੇ ਬੇਸਿਸ 'ਤੇ ਡਿਵਾਈਡ ਕੀਤਾ, ਉੱਦੀ ਤੁਸੀਂ ਜੈਂਡਰ ਦੇ ਬੇਸ 'ਤੇ ਵੀ ਡਿਵਾਈਡ ਕਰ ਸਕਦੇ ਕਿ ਮੇਲਸ ਇੱਦਾਂ ਟਾਈਮ ਸਪੈਂਡ ਕਰਦੇ ਆ ਅਤੇ ਫੀਮੇਲਸ ਇੱਦਾਂ ਟਾਈਮ ਸਪੈਂਡ ਕਰਦੇ ਆ। ਏਜ ਜਾਂ ਜੈਂਡਰ 'ਤੇ ਬੇਸ 'ਤੇ ਡਿਵਾਈਡ ਕਰਨਾ ਸਿਰਫ ਲਿਮਿਟਡ ਜੇ ਕੁਐਸਚਨ 'ਚ ਪੋਸੀਬਲ ਆ। ਸਿਰਫ ਉਹਨਾਂ ਕੁਐਸਚਨ 'ਚ ਹੋ ਸਕਦਾ ਜਿੱਥੇ ਓਵਰਆਲ ਸਾਰੇ ਲੋਕਾਂ ਬਾਰੇ ਪੁੱਛਿਆ ਹੋਵੇ, ਕਿਸੇ ਸਪੈਸੀਫਿਕ ਗਰੁੱਪ ਬਾਰੇ ਨਹੀਂ। ਜਿੱਦਾਂ ਯੰਗਸਟਰਸ ਬਾਰੇ ਕੋਈ ਕੁਐਸਚਨ ਆ ਗਿਆ ਤਾਂ ਉਹਦੇ 'ਚ ਚਿਲਡਰਨ ਜਾਂ ਓਲਡ ਪੀਪਲ ਬਾਰੇ ਨਹੀਂ ਦੱਸ ਸਕਦੇ, ਸਿਰਫ ਯੰਗਸਟਰਸ ਬਾਰੇ ਹੀ ਦੱਸਣਾ ਪੈਣਾ। ਉੱਥੇ ਏਜ ਦੇ ਬੇਸਿਸ 'ਤੇ ਡਿਵੀਜ਼ਨ ਪੋਸੀਬਲ ਨਹੀਂ ਆ। ਇਸ ਗੱਲ ਦਾ ਧਿਆਨ ਰੱਖਣਾ ਤੁਸੀਂ। ਮੈਂ ਹੋਪ ਕਰਦਾ ਤੁਹਾਨੂੰ ਕੁਛ ਨਵਾਂ ਸਿੱਖਣ ਨੂੰ ਮਿਲਿਆ ਹੋਊਗਾ। ਜੇ ਹਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਚਾਹੁੰਦੇ ਆ ਮੈਂ ਕਿਸੇ ਸਪੈਸੀਫਿਕ ਟੌਪਿਕ 'ਤੇ ਵੀਡੀਓ ਬਣਾਵਾਂ ਤਾਂ ਉਹ ਵੀ ਤੁਸੀਂ ਨੀਚੇ ਕਮੈਂਟਸ ਕਰਕੇ ਦੱਸ ਸਕਦੇ ਆ। ਵੀਡੀਓ ਨੂੰ ਕਨਕਲੂਡ ਕਰਦੇ ਹਾਂ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।